ਆਏ ਦਿਨ ਦਾਜ ਦੀ ਬਲੀ ਚੜ ਰਹੀਆਂ ਨੇ ਸਾਡੇ ਦੇਸ਼ ਦੀਆਂ ਧੀਆਂ, ਜਿਸ ਕਾਰਨ ਅੱਜ ਕੱਲ੍ਹ ਲੋਕ ਧੀ ਦੇ ਜਨਮ ਲੈਣ ਤੋਂ ਵੀ ਡਰਦੇ ਨੇ। ਤਾਜ਼ਾ ਮਾਮਲਾ ਮੋਗਾ ਦਾ ਹੈ, ਜਿੱਥੋਂ ਦੀ ਰਹਿਣ ਵਾਲੀ ਅਨੁਰਾਧਾ ਦੀ ਸ਼ਾਦੀ 30 ਅਪ੍ਰੈਲ 2016 ਨੂੰ ਰਾਜੀਵ ਕੁਮਾਰ ਪੁੱਤਰ ਸੁਭਾਸ਼ ਚੰਦਰ ਵਾਸੀ ਪੁਰਾਣਾ ਮੋਗਾ ਨਾਲ ਹੋਈ ਸੀ। ਲੜਕੀ ਦੇ ਭਰਾ ਪ੍ਰਦੀਪ ਕੁਮਾਰ ਨੇ ਦੱਸਿਆ ਕਿ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਲੜਕਾ ਪਰਿਵਾਰ ਉਹਨਾਂ ਤੋਂ ਦਾਜ ਦਹੇਜ ਦੀ ਮੰਗ ਕਰਨ ਲੱਗਿਆ। ਮਨਾ ਕਰਨ ਤੇ ਉਹਨਾਂ ਨੇ ਲੜਕੀ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਲੜਕੀ ਨੂੰ ਪਰੇਸ਼ਾਨ ਵੀ ਕੀਤਾ ਜਾਂਦਾ ਸੀ। ਉਹਨਾਂ ਨੇ ਦੱਸਿਆ ਕਿ ਹੁਣ ਪਿਛਲੇ 1 ਸਾਲ ਤੋਂ ਲੜਕੀ ਨਾਲ ਕੁੱਟਮਾਰ ਕਰਕੇ ਉਹਨਾਂ ਨੇ ਉਸਨੂੰ ਪੇਕੇ ਭੇਜ ਦਿੱਤਾ। ਲੜਕੀ ਕੋਲ 1-2 ਸਾਲ ਦਾ ਲੜਕਾ ਵੀ ਹੈ, ਪਰ ਲੜਕੇ ਵਾਲਿਆਂ ਨੇ ਲੜਕੀ ਨੂੰ ਅਤੇ ਉਸਦੇ ਬੱਚੇ ਨੂੰ ਬੇਦਖਲ ਕਰ ਦਿੱਤਾ ਹੈ ਤਾਂ ਜੋ ਉਹਨਾਂ ਤੇ ਕੋਈ ਕਾਰਵਾਈ ਨਾ ਹੋਵੇ। ਪ੍ਰਦੀਪ ਕੁਮਾਰ ਨੇ ਦੱਸਿਆ ਕਿ ਸਾਡੇ ਮਾਤਾ ਪਿਤਾ ਬਜ਼ੁਰਗ ਹਨ ਅਤੇ ਮੈਂ ਹੈਂਡੀਕੈਪਟ ਹਾਂ ਅਤੇ ਲਾਟਰੀ ਵੇਚ ਕੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਦਾ ਹੈ। ਇਹ ਮੇਰੀ ਸਿਸਟਰ ਸੀਗੀ, 30-4-16 ਨੂੰ ਮੈਂ ਰਾਣੇ ਮੋਗੇ ਪਣਤਾ ਵਾਲੀ ਗਲੀ ਹੈ ਉੱਥੇ ਸੁਭਾਸ਼ ਚੰਦਰ ਜੀ ਬੇਟੇ ਨਾਲ ਰਾਜੀਵ ਕੁਮਾਰ ਨਾਲ ਵਿਆਹੀ ਸੀ। ਵਿਆਹ ਤੋਂ ਸਮਝ ਲਓ ਵੀ 1 ਹਫ਼ਤੇ ਬਾਅਦ ਹੀ ਮੇਰੀ ਭੈਣ ਨੂੰ ਪਹਿਲਾਂ ਥੱਪੜ ਪੈ ਗਿਆ ਸੀਗਾ। ਪਹਿਲਾਂ ਤਾਂ ਕਹਿੰਦੇ ਸੀ ਅਸੀਂ ਹੈਂਡੀਕੈਪ ਬੰਦੇ ਕੋਲੋਂ ਕੀ ਲਵਾਂ ਕੀ ਖਾਣਾ, ਕੁਛ ਨਹੀਂ, ਅਸੀਂ ਤੇਰਾ ਸਾਥ ਦੇਵਾਂਗੇ। ਪਰ ਮੁੜ ਕੇ ਮੋਟਰਸਾਈਕਲ ਦੀ ਡਿਮਾਂਡ ਸ਼ੁਰੂ ਹੋ ਗਈ। ਅੱਜ ਤੱਕ ਉਹਨਾਂ ਨੇ ਮਤਲਬ 3 ਸਾਲ ਵਿਆਹ ਨੂੰ ਚੱਲੇ ਸਾਡੇ ਉੱਤੇ, ਬੜੀਆਂ ਪੰਚਾਇਤਾਂ ਆਈਆਂ, ਮੇਰੇ ਰਿਸ਼ਤੇਦਾਰਾਂ ਨੇ ਵੀ ਸਮਝਾਇਆ ਉਹਨਾਂ ਨੂੰ ਵੀ ਇਸ ਤਰ੍ਹਾਂ ਨਹੀਂ ਕਰੀਦਾ। ਕਦੀ ਉਹਨਾਂ ਨੇ ਕੁੜੀ ਨੂੰ ਕੁਛ ਨਹੀਂ ਲੈ ਕੇ ਦਿੱਤਾ। 3 ਸਾਲਾਂ ਵਿੱਚ ਮਸਾਂ ਕਿਤੇ 5-6 ਮਹੀਨੇ ਗਿਣਤੀ ਦੇ ਕੁੜੀਆਂ ਉੱਧਰ ਰਹੀ ਹੈ, ਬਸ ਉਹ ਕੁੱਟ ਮਾਰ ਕੇ ਦੂਜੇ ਦਿਨ ਮੇਰੇ ਕੋਲ ਕੱਢ ਦਿੰਦੇ ਸੀ। 181 ਦੀ ਰਿਪੋਰਟ ਵੀ ਹੋਈ ਅਤੇ ਉੱਥੇ ਉਹਨਾਂ ਨੇ ਰਾਜੀਨਾਮਾ ਵੀ ਕੀਤਾ ਵੀ ਅੱਜ ਤੋਂ ਬਾਅਦ ਅਸੀਂ ਲਿਖਤੀ ਰਾਜੀਨਾਮਾ ਹੋਇਆ, ਬਲਵੀਰ ਸਿੰਘ ASI ਸੀਗਾ ਉਦੋਂ, ਉਹਨੇ ਲਿਖਤੀ ਰਾਜੀਨਾਮਾ ਕਰਾਇਆ ਸੀਗਾ ਅਤੇ ਪਰ ਉਹ ਫਿਰ ਵੀ ਉਸ ਬਿਆਨ 'ਤੇ ਖਰੇ ਨਹੀਂ ਉਤਰੇ। ਉਹ ਤੋਂ ਬਾਅਦ ਫਿਰ ਮੈਂ SSP ਦੇ ਸਾਹਿਬ ਦੇ ਪੇਸ਼ ਹੋ ਕੇ ਅਤੇ ਉਹਨਾਂ ਨੂੰ ਦਰਖਾਸਤ ਦਿੱਤੀ ਵੀ ਇਸ ਤਰ੍ਹਾਂ ਮੇਰੇ ਨਾਲ ਧੱਕਾ ਹੋ ਰਿਹਾ, ਆਹ ਗੱਲਬਾਤ ਹੈ। ਯੂਟਿਊਬ 'ਤੇ ਮੈਂ ਵੀਡੀਓ ਮੇਰੀ ਚੱਲ ਰਹੀ ਹੈ ਮੌਕੇ 'ਤੇ, ਜਿਹੜੀ ਮੇਰੀ ਸਿਸਟਰ ਨੂੰ ਕੁੱਟਿਆ ਮਾਰਿਆ ਗਿਆ, ਤਾਂ ਉਸ ਤੋਂ ਬਾਅਦ ਉਹਨਾਂ ਨੇ ਬੁਲਾਇਆ, ਇਹ ਪੇਸ਼ ਨਹੀਂ ਹੁੰਦੇ ਰਹੇ। ਕੁਛ ਸਬੂਤਾਂ ਵੀ ਮੇਰੇ ਕੋਲ ਹੈਗੇ ਸੀ, ਉਹ ਸਬੂਤਾਂ ਦੇ ਆਧਾਰ 'ਤੇ ਮੈਂ ਪੰਜਾਬ ਪੁਲਿਸ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ, ਮੋਗੇ ਦੇ SSP ਸਾਹਿਬ ਦਾ, DSP ਸਾਹਿਬ ਦਾ, SPD ਸਾਹਿਬ ਦਾ ਅਤੇ ਰੀਡਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਮੇਰੀ ਕੰਡੀਸ਼ਨ ਨੂੰ ਦੇਖਿਆ ਇੱਕ ਹੈਂਡੀਕੈਪ ਅਤੇ ਇੰਨਾ ਮਤਲਬ ਇਹਨਾਂ ਨੇ ਮੇਰੇ ਨਾਲ ਟੋਰਚਰ, ਮੇਰੀ ਭੈਣ ਨਾਲ ਟੋਰਚਰ ਕੀਤਾ, ਉਹਦੇ ਸਬੂਤਾਂ ਦੇ ਆਧਾਰ 'ਤੇ ਉਹਨਾਂ ਨੇ ਉਹਦੇ 'ਤੇ FIR ਕੱਟੀ, ਤਾਂ ਉਹ ਅੱਜ ਤੱਕ ਇੱਥੇ ਪੇਸ਼ ਨਹੀਂ ਹੋਇਆ ਅਜੇ ਤੱਕ ਹੁੰਦਾ। ਹੁਣ ਉਹਦੇ 'ਤੇ FIR ਹੋ ਚੁੱਕੀ ਹੈ ਔਰ ਅੱਜ 5-6 ਦਿਨ ਹੋ ਗਏ FIR ਹੋਏ ਨੇ, ਜਿਹਦਾ ਕੇਸ ਸਾਊਥ ਸਿਟੀ ਵਿੱਚ ਜਗਤਾਰ ਸਿੰਘ ਜੀ ਕੋਲ, ਨਾ ਸੌਰੀ, ਵਰਿੰਦਰ ਸਿੰਘ ਜੀ ਕੋਲ ਹੈ ਥਾਣੇਦਾਰ ਕੋਲ। ਇਹ ਵਿਆਹ 'ਚੋਂ ਕੋਈ ਬੱਚਾ ਵੀ ਹੈਗਾ ਜੀ ਇਹਨਾਂ ਦਾ? ਹਾਂਜੀ, ਇੱਕ ਲੜਕਾ ਵਾ, ਤਾਂ ਉਹ ਵੀ ਮਤਲਬ ਮੇਰੀ ਸਿਸਟਰ ਸੀ ਜਿਹੜੀ, ਉਹ ਬੜੀ ਕਮਜ਼ੋਰ ਸੀਗੀ ਅਤੇ ਸਮੇਂ ਤੋਂ ਪਹਿਲਾਂ ਹੀ 7 ਮਹੀਨੇ 'ਚ ਹੋਇਆ ਸੀਗਾ, ਤਾਂ ਉਹਨਾਂ ਨੇ ਕਿਹਾ ਵੀ ਆ ਵੀ ਮਤਲਬ ਡਾਕਟਰਾਂ ਨੇ ਵੀ ਨਾ ਤਾਂ ਬੱਚੇ ਨੂੰ ਛੁੱਟੀ ਦੇਣੀ ਹੈ, ਵੀ ਡਿਲੀਵਰੀ ਨੋਰਮਲ ਹੋ ਗਈ ਚਲੋ ਠੀਕ ਹੈ, ਨਾ ਅਸੀਂ ਬੱਚੇ ਨੂੰ ਛੁੱਟੀ ਦੇਣੀ ਹੈ ਅਤੇ ਨਾ ਹੀ ਮਤਲਬ ਲੜਕੀ ਵੀ ਕਮਜ਼ੋਰ ਹੈ, ਗਾਂ ਤੋਂ ਇਹ ਮਾਂ ਨਹੀਂ ਬਣ ਸਕੂਗੀ ਜਿਹਦਾ ਇਲਾਜ ਨਾ ਹੋਇਆ, ਅਤੇ ਬੱਚਾ ਵੀ ਉਹ ਬੜਾ ਕਮਜ਼ੋਰ ਹੈ। ਇਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ, ਇਹਦੀ ਗੁੜੀਆ ਦੀ ਸਾਸੂ ਮਾਂ ਨੇ ਆਪ ਆਪਦੇ ਹੱਥੀਂ ਮੇਰੀ ਸਿਸਟਰ ਦੀ ਬਾਥਰੂਮ ਵਾਲੀ ਨਾਲੀ ਲਾ ਕੇ ਧੱਕੇ ਨਾਲ ਛੁੱਟੀ ਲੈ ਕੇ ਚਲੀ ਗਈ। ਜਦੋਂ ਮੈਨੂੰ ਸਿਵਲ ਹੋਸਪਿਟਲ ਵਾਲਿਆਂ ਨੇ ਮੈਨੂੰ ਜਾਣਕਾਰੀ ਵੀ ਦਿੱਤੀ ਵੀ ਤੇਰੀ ਸਿਸਟਰ ਨਾਲ ਆਹ ਧੱਕਾ ਹੋ ਰਿਹਾ ਔਰ ਇਹ ਗਾਂ ਤੋਂ ਬਹੁਤ ਔਖਾ ਹੋਊਗਾ, ਬੱਚਾ ਬੜੀ ਹੁਣ ਬੱਚੇ ਨੂੰ 3ਜਾ ਸਾਲ ਲੱਗਣ ਵਾਲਾ, ਨਾ ਉਹ ਤੁਰਦਾ ਅਤੇ ਨਾ ਉਹ ਮਤਲਬ ਬੋਲਦਾ, ਸਿਰਫ ਉਹ ਥੋੜ੍ਹਾ ਬਹੁਤਾ ਰੇੜਿਆ ਫਿਰਦਾ, ਡਾਕਟਰਸ ਕਹਿੰਦੇ ਇਹਦਾ ਇਲਾਜ ਕਰਾਉਣਾ ਪੈਣਾ। ਅਤੇ ਦੱਸੋ ਸਰ ਮੇਰੀ ਕੰਡੀਸ਼ਨ ਦੇਖ ਰਹੇ ਹੋ ਤੁਸੀਂ ਅਤੇ ਮੈਂ ਮਾੜਾ ਮੋਟਾ ਆਪਦਾ ਲਾਟਰੀਆਂ ਵੇਚ ਕੇ ਪਰਿਵਾਰ ਚਲਾਉਂਦਾ, ਮੰਮੀ ਮੇਰੇ ਬਿਮਾਰ ਰਹਿੰਦੇ ਆ, ਸ਼ੂਗਰ ਦੇ ਮਰੀਜ਼ ਹੈ, ਫਾਦਰ ਸਾਹਿਬ ਮੇਰੇ ਵਿਚਾਰੇ ਕਹਿ ਲਓ ਜਿਵੇਂ ਇੱਕ ਫੱਕਰ ਬੰਦਾ ਹੁੰਦਾ, ਵੀ ਮੈਂ ਇਕੱਲਾ, ਇਹਨਾਂ ਨੇ ਮੇਰੇ ਨਾਲ ਆਹ ਕੀਤਾ।
ਹੁਣ ਮੈਂ ਬੱਚੇ ਦਾ ਇਲਾਜ ਵੀ ਨਹੀਂ ਕਿਤੇ ਕਰਾ ਸਕਦਾ। ਇਹਨਾਂ ਦੇ ਕਰਕੇ ਇੱਕ ਬੱਚੇ ਦੀ ਜ਼ਿੰਦਗੀ ਖਰਾਬ ਹੋ ਗਈ। ਕੀ ਪ੍ਰਸ਼ਾਸਨ ਤੋਂ ਮੰਗ ਕਰਦਾ? ਮੈਂ ਤਾਂ ਇਹੀ ਮੰਗ ਕਰਦਾ ਵੀ ਜਿਵੇਂ ਉਹਨਾਂ ਨੇ ਮੇਰਾ ਪਹਿਲਾਂ ਇੰਨਾ ਸਾਥ ਦਿੱਤਾ, ਮੈਂ ਧੰਨਵਾਦ ਉਹਨਾਂ ਦਾ ਕਰਦਾ। ਅਤੇ ਨੈਕਸਟ ਟਾਈਮ ਮੈਂ ਕਹਿੰਦਾ ਉਹਨੂੰ ਮੁੰਡੇ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਅਤੇ ਇੱਕ ਵਾਰੀ ਉਹਨੂੰ ਸਜ਼ਾ ਦਵਾਈ ਜਵਾਵੇ, ਅੰਦਰ ਜ਼ਰੂਰ ਕੀਤਾ ਜਾਵੇ। ਕਿਸੇ ਦੀ ਧੀ ਭੈਣ ਨੂੰ ਕਿਵੇਂ ਖਰਾਬ ਕਰੀਦਾ? ਸਮਾਜ ਵਿੱਚ ਹੋਰ ਲੋਕਾਂ ਨੂੰ ਵੀ ਦੇਖ ਕੇ ਸ਼ਾਇਦ ਮੇਰੀ ਕੰਡੀਸ਼ਨ ਦੇਖ ਕੇ ਹੀ ਉਹਨਾਂ ਨੂੰ ਅਕਲ ਆ ਜਾਏ ਵੀ ਯਾਰ ਨਹੀਂ ਕਰਨਾ ਚਾਹੀਦਾ ਕਿਸੇ ਧੀ ਭੈਣ। ਜਦੋਂ ਅਸੀਂ ਮੰਗਦੇ ਹਾਂ ਉਦੋਂ ਕਹਿੰਦੇ ਆ ਜੀ ਅਸੀਂ ਧੀ ਲੈ ਕੇ ਚੱਲੇ ਹਾਂ, ਧੀ ਲੈ ਕੇ ਚੱਲੇ। ਜਦੋਂ ਉਹੀ ਲੇਡੀਜ਼ ਡੋਲੀ ਲੈ ਕੇ ਘਰ ਵੜਦੀ ਹੈ, ਆਂਢ ਗੁਆਂਢ ਆਵਾਜ਼ਾਂ ਮਾਰਦੀ ਹੁੰਦੀ ਹੈ, ਫਲਾਨੀਆਂ ਤੂੰ ਵੀ ਆ ਜਾ, ਟਿੰਗਣੀ ਤੂੰ ਵੀ ਆ ਜਾ, ਮੈਂ ਨੂੰਹ ਲੈ ਕੇ ਆਈ ਹਾਂ। 5 ਮਿੰਟ ਪਹਿਲਾਂ ਡੋਲੀ ਲਿਆਉਣ ਤੋਂ ਪਹਿਲਾਂ ਤਾਂ ਤੂੰ ਕਹਿੰਦੀ ਸੀ ਕਿ ਮੈਂ ਧੀ ਲੈ ਕੇ ਚੱਲੀ ਹਾਂ। ਉਹ ਕੋਈ ਜਿਗਰਾ ਦਿਖਾਓ, ਕੋਈ ਕਹੋ ਆ ਕੇ ਗਲੀ 'ਚ ਦਿਓ ਆਵਾਜ਼ ਵੀ ਮੈਂ ਧੀ ਲੈ ਕੇ ਆਈ ਹਾਂ, ਮੇਰੀ ਧੀ ਵੇਖ ਕੇ ਜਾਓ, ਮੇਰੀ ਧੀ ਨੂੰ ਸਦਨ ਵਗ ਜਾਓ। ਇਸ ਸਾਰੇ ਮਾਮਲੇ 'ਚ ਤੁਸੀਂ ਕਿਸ ਨੂੰ ਕਸੂਰਵਾਰ ਸਮਝਦੇ? ਇਹਦੇ 'ਚ ਸਾਰੇ ਮਾਮਲੇ 'ਚ ਕੁੜੀਆਂ ਦੀ ਸੱਸ। ਕੀ ਨਾਮ ਆ ਜੀ ਉਹਨਾਂ ਦਾ? ਅਨਿਲ ਰੂਪਾ। ਉਹਨਾਂ ਦੀਆਂ 3 ਨੂੰਹਾਂ ਵਾ, ਤਿੰਨੋਂ ਨਾਲ ਕੁੱਟਮਾਰ ਹੁੰਦੀ ਹੈ, ਚੌਥੀ ਨੂੰ ਤਲਾਕ ਲੈ ਗਈ ਹੈ ਅਤੇ ਵੱਡੀ ਨੂੰਹ ਇੱਕ ਜਿਹੜੀ ਉਹ ਲੁਧਿਆਣੇ ਚਲੀ ਗਈ ਹੈ ਉਹਦੀ ਕੁੱਟਮਾਰ ਤੋਂ ਦੁਖੀ। ਔਰ ਉਹਨਾਂ ਦੀ ਜਿਹੜੀ ਛੋਟੀ ਨੂੰਹ ਹੈ 3 ਨੰਬਰ ਵਾਲੀ, ਉਹ ਵੀ ਉਹਦੇ ਨਾਲ ਕਿ ਮੁੱਲਾਪੁਰ ਚਲੀ ਗਈ ਹੈ, ਇਹਨਾਂ ਦਾ ਕੁੱਟਮਾਰ ਸ਼ਿਕਾਇਤ ਹੋ ਗਈ। ਅਤੇ ਚੌਥੀ ਮੇਰੀ ਸਿਸਟਰ ਅਤੇ ਮੈਂ ਅਸੀਂ ਇਨਸਾਫ ਨਹੀਂ ਕਰਦੇ। ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਦਾਜ ਦੇ ਲਾਲਚੀਆਂ ਨੂੰ ਸਖ਼ਤ ਸਜ਼ਾ ਦੇਵੇ ਤਾਂ ਜੋ ਦਾਜ ਦੇ ਲਾਲਚੀ ਕਿਸੇ ਦੀ ਧੀ ਭੈਣ ਨਾਲ ਇੰਨਾ ਧੱਕਾ ਨਾ ਕਰ ਸਕਣ। ਸਟਾਰ ਕੈਨੇਡਾ ਟੀਵੀ ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਰਿਪੋਰਟ।